ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਅੱਜ ਜਿਹੜੀ ਵੀਡੀਓ ਇਹ ਬਣਾਉਣੀ ਆ ਕਿ ਰਮਾਨੀਆ ਤੋਂ ਤੁਸੀਂ ਕਰੋਸ਼ੀਆ ਨੂੰ ਕਿੱਦਾਂ ਜਾ ਸਕਦੇ ਆ, ਅਤੇ ਮਤਲਬ ਕੀ ਡਾਕੂਮੈਂਟ ਚਾਹੀਦੇ ਆ, ਜਾਂ ਮਤਲਬ ਕਿਹੜਾ ਕਿਹੜਾ ਪ੍ਰੋਸੈਸ ਆ, ਤੂੰ ਕਿਹੜੇ ਵੇ ਰਾਹੀਂ ਤੁਸੀਂ ਜਾ ਸਕਦੇ ਆ। ਅਤੇ ਇਹ ਤੋਂ ਇਲਾਵਾ ਮੈਂ ਤੁਹਾਨੂੰ, ਕਿਉਂਕਿ ਤਕਰੀਬਨ ਬਲਗਾਰੀਆ ਤੋਂ ਜਾਂਦੇ ਹੀ ਆ ਤਕਰੀਬਨ ਲੋਕ, ਅਤੇ ਬਲਗਾਰੀਆ ਜਿਹੜਾ ਕੰਟਰੀ ਆ ਉਹ ਐਡੀ ਪੁੱਛਗਿੱਛ ਨਹੀਂ ਕਰਦਾ ਤੁਹਾਡੀ ਟਿਕਟ ਦੀ, ਫਿਰ ਤੁਹਾਡੀਆਂ ਜਿਹੜੀਆਂ ਹੋਟਲ ਬੁਕਿੰਗ ਇੱਦਾਂ ਦੀ ਕੋਈ ਇੱਦਾਂ ਦੀ ਜ਼ਿਆਦਾ ਪੁੱਛਗਿੱਛ ਨਹੀਂ ਕਰਦਾ ਹੈਗਾ। ਅਤੇ ਸਰਬੀਆ ਵੀ ਸੇਮ ਹੀ ਆ, ਅਤੇ ਇਸ ਤੋਂ ਬਾਅਦ ਸਾਈਪ੍ਰਸ, ਅਤੇ ਕਰੋਸ਼ੀਆ ਥੋੜ੍ਹੀ ਜਿਹੀ ਪ੍ਰੋਬਲਮ ਕਰਦਾ ਵਾ। ਕਰੋਸ਼ੀਆ ਪ੍ਰੋਬਲਮ ਤਾਂ ਕਰਦਾ ਵਾ ਕਿਉਂਕਿ ਰਮਾਨੀਆ ਕਰੋਸ਼ੀਆ ਜਿਹੜੇ ਤੁਹਾਨੂੰ ਪਤਾ ਹੀ ਹੈ ਜ਼ਿਆਦਾ ਮਸ਼ਹੂਰ ਆ ਕਿ ਇੱਥੋਂ ਜਿਹੜੇ ਆ ਡੋਂਕੀ ਵਗੈਰਾ ਲੱਗਦੀ ਆ, ਇਸ ਕਰਕੇ ਰਮਾਨੀਆ ਅਤੇ ਕਰੋਸ਼ੀਆ ਜਿਹੜੇ ਇਹ ਥੋੜ੍ਹੀ ਜਿਹੀ ਪੁੱਛਗਿੱਛ ਜ਼ਿਆਦਾ ਕਰਦੇ ਆ ਜਦੋਂ ਕੋਈ ਵੀ ਬੰਦਾ ਵਿਜ਼ਿਟ 'ਤੇ ਜਾਂਦਾ ਵਾ। ਅਤੇ ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ, ਸਰਬੀਆਂ ਨੂੰ ਤਾਂ ਕੋਈ ਜ਼ਿਆਦਾ ਲੋੜ ਨਹੀਂ ਹੈਗੀ ਦੱਸਣ ਦੀ। ਸਰਬੀਆਂ ਨੂੰ ਤੁਸੀਂ ਜੇ ਤੁਸੀਂ ਬਾਏ ਬੱਸ ਜਾਂ ਬਾਏ ਟ੍ਰੇਨ ਜਾਂ ਬਾਏ ਟੈਕਸੀ ਜਾਣਾ ਵਾ, ਤਿੰਮੀਸੁਰਾ ਤੋਂ ਅੱਗੇ ਤੁਹਾਨੂੰ ਟੈਕਸੀ ਲੈਣੀ ਪੈਣੀ ਆ, ਉਹ ਤੋਂ ਬਾਅਦ 'ਚ ਫਿਰ ਅੱਗੇ ਜਾ ਕੇ ਤੁਹਾਨੂੰ ਜਿਹੜਾ ਕਿ ਬੈਲਗ੍ਰਾਦ ਨੂੰ ਬੱਸ ਟੈਕਸੀ ਕੁਛ ਵੀ ਲੈਣਾ ਪੈਣਾ, ਉਹ ਤੁਸੀਂ ਘੁੰਮ ਸਕਦੇ ਹੋ ਈਜ਼ੀਲੀ, ਉਹ ਕੋਈ ਪ੍ਰੋਬਲਮ ਨਹੀਂ ਹੈਗੀ। ਅਤੇ ਇੱਧਰੋਂ ਬਲਗਾਰੀਆਂ ਨੂੰ ਆ, ਜੇ ਬਲਗਾਰੀਆਂ ਨੂੰ ਜੇ ਜਾਣਾ ਤੁਸੀਂ, ਅਤੇ ਬੁਕਾਰੈਸਟ ਤੋਂ ਟ੍ਰੇਨ ਜਾਂਦੀ ਹੈ ਜਿਹੜੀ 12 ਤੋਂ 13 ਯੂਰੋ, ਸ਼ਾਇਦ 1 ਯੂਰੋ ਲੱਗਦੇ ਆ, ਅਤੇ 3 ਤੋਂ 4 ਘੰਟੇ ਦੇ ਵਿੱਚ ਪਹੁੰਚਾ ਦਿੰਦੀ ਕਿਉਂਕਿ ਸਲੋ ਚੱਲਦੀ ਹੈ ਟ੍ਰੇਨ ਨੂੰ। ਅਤੇ ਉੱਥੇ ਜਾ ਕੇ ਇਮੀਗ੍ਰੇਸ਼ਨ ਨੋਰਮਲ ਹੁੰਦੀ ਆ, ਤੁਹਾਡਾ ID ਕਾਰਡ ਅਤੇ ਪਾਸਪੋਰਟ ਚੈੱਕ ਕੀਤਾ ਜਾਂਦਾ, ਸਕੈਨ ਕੀਤਾ ਜਾਂਦਾ, ਜੇ ਵੈਲਿਡ ਆ ਸਹੀ ਆ ਅਤੇ ਉਹ ਕੋਈ ਪ੍ਰੋਬਲਮ ਨਹੀਂ। ਉੱਥੇ ਕੋਈ ਤੁਹਾਡੀ ਹੋਟਲ ਬੁਕਿੰਗ ਨਹੀਂ ਚਾਹੀਦੀ, ਕੋਈ ਰਿਟਰਨ ਟਿਕਟ ਵਗੈਰਾ ਕੁਛ ਨਹੀਂ ਚਾਹੀਦੀ। ਬਲਗਾਰੀਆ ਈਜ਼ੀ ਲੋਕ ਜਾਂਦੇ, ਬਹੁਤ ਬੰਦੇ ਜਿਹੜੇ ਗਏ ਆ। ਇਸ ਤੋਂ ਬਾਅਦ ਗੱਲ ਕਰਦੇ ਹਾਂ ਸਾਈਪ੍ਰਸ ਦੀ, ਅਤੇ ਸਾਈਪ੍ਰਸ ਦੇ ਵਿੱਚ ਇੱਦਾਂ ਵਾ, ਜੇ ਤੁਸੀਂ ਸਾਈਪ੍ਰਸ ਜਾਣਾ, ਸਾਈਪ੍ਰਸ ਨਾ ਤਾਂ ਤੁਸੀਂ ਬੱਸ ਵਾਇਆ ਬੱਸ ਜਾ ਸਕਦੇ ਆ, ਨਾ ਟ੍ਰੇਨ ਜਾ ਸਕਦੇ ਆ। ਜਿਹੜਾ ਸਾਈਪ੍ਰਸ ਤੁਸੀਂ ਵਾਇਆ ਫਲੈਟ ਜਾ ਸਕਦੇ ਆ, ਤੁਸੀਂ ਰਮਾਨੀਆ ਤੋਂ ਫਲੈਟ ਲੈ ਸਕਦੇ ਆ, ਵਿਜ ਏਅਰ ਲੈ ਲਓ, ਰਿਆਨ ਲੈ ਲਓ, ਜਾਂ ਟਰੂਮ ਏਅਰ, ਕੋਈ ਵੀ ਏਅਰ ਜਿਹੜੀ ਆ ਲੈ ਲਓ, ਸਰਬੀਅਨ ਏਅਰਲਾਈਨ ਉਹ ਵੀ ਜਾਂਦੀ ਆ, ਅਤੇ ਏਅਰਲਾਈਨ ਜਿਹੜੀ ਉਹ ਤੁਸੀਂ ਕੋਈ ਵੀ ਲੈ ਸਕਦੇ ਆ। ਅਤੇ ਹੋਟਲ ਬੁਕਿੰਗ ਪੇਡ ਜਿਹੜੀ ਆ ਪੇਡ ਨਾ ਕਰਾਓ, ਮਤਲਬ ਹੋਟਲ ਬੁਕਿੰਗ ਕਰਾ ਲਓ ਅਤੇ ਉਹ ਜਿਹੜੀ ਆ ਉਹ ਪੇ ਨਾ ਕਰੋ, ਮਤਲਬ ਉੱਦਾਂ ਕਰਾ ਲਓ ਕਿ ਅਸੀਂ ਜੇ ਤੁਹਾਨੂੰ ਇਮੀਗ੍ਰੇਸ਼ਨ ਪੁੱਛੇ ਵੀ ਕਰੋਸ਼ੀਆ ਆਪਣੇ ਸਾਈਪ੍ਰਸ ਦੀ, ਤੁਸੀਂ ਕਹੋ ਵੀ ਅਸੀਂ ਉੱਥੇ ਜਾ ਕੇ ਪੇ ਕਰ ਦੇਣੇ ਆ, ਮਤਲਬ ਕਿ ਅਸੀਂ ਬੁੱਕ ਕਰਾਈ ਆ, ਬੁਕਿੰਗ ਕਰਾ ਲਓ, ਮਤਲਬ ਹੋਟਲ ਬੁੱਕ ਕਰਾ ਲਓ। ਅਤੇ ਇੱਕ ਚੇਤਾ ਰੱਖੋ, ਜਿਹੜੀ ਟਿਕਟ ਆ ਰਿਟਰਨ ਉਹ ਕਨਫਰਮ ਹੀ ਕਰਾਇਓ, ਅਤੇ ਜੇ ਤੁਸੀਂ ਫਸਟ ਟਾਈਮ ਚੱਲੇ ਆ ਕਨਫਰਮ ਕਰਾਇਓ, ਘੱਟੋ ਘੱਟ 1 ਹਫ਼ਤੇ ਦੀ ਕਨਫਰਮ ਕਰਾਇਓ। ਯਾਨੀ ਤੁਸੀਂ ਜੇ ਤੁਸੀਂ 1 ਤਰੀਕ ਨੂੰ ਚੱਲੇ ਆ ਤਾਂ 6 ਜਾਂ 7 ਦੀ ਤੁਹਾਡੀ ਵਾਪਸੀ ਹੋਣੀ ਚਾਹੀਦੀ, ਇਹ ਨਹੀਂ ਕਿ 1 ਨੂੰ ਚੱਲੇ ਆ ਤਾਂ 2 ਦੀ ਤੁਹਾਡੀ ਵਾਪਸੀ ਹੋਣੀ ਚਾਹੀਦੀ ਆ, ਇੱਦਾਂ ਨਹੀਂ ਆ ਫਿਰ ਤੁਹਾਨੂੰ ਇਮੀਗ੍ਰੇਸ਼ਨ ਪ੍ਰੋਬਲਮ ਕਰੂਗੀ, ਅਤੇ ਇਹੀ ਜ਼ਿਆਦਾਤਰ ਪ੍ਰੋਬਲਮ ਹੁੰਦੀ ਆ। ਅਤੇ ਜਿਹੜੀ ਹੋਟਲ ਬੁਕਿੰਗ ਆ ਉਹ ਵੀ ਤੁਸੀਂ 6 ਤੋਂ 7 ਦਿਨ ਦੀ ਕਰਾਓ, ਜਿੰਨੇ ਦਿਨ ਦੀ ਤੁਹਾਡੀ ਟਿਕਟ ਆ। ਅਤੇ ਹੁਣ ਕਰਦੇ ਹਾਂ ਗੱਲ ਕਰੋਸ਼ੀਆ ਦੀ, ਕਿਉਂਕਿ ਰਮਾਨੀਆ ਤੋਂ ਵੀ ਡੋਂਕੀਆਂ ਲੱਗਦੀਆਂ ਅਤੇ ਕਰੋਸ਼ੀਆ ਤੋਂ ਵੀ ਲੱਗਦੀਆਂ, ਤਕਰੀਬਨ ਰਮਾਨੀਆ ਕਰੋਸ਼ੀਆ 2 ਕੰਟਰੀ ਆ ਜਿਨ੍ਹਾਂ ਤੋਂ ਲੋਕ ਅੱਗੇ ਨੂੰ ਮੂਵ ਹੁੰਦੇ ਆ, ਇਸ ਕਰਕੇ ਇੱਥੇ ਪੁੱਛਗਿੱਛ ਬਹੁਤ ਜ਼ਿਆਦਾ ਆ। ਜੇ ਤੁਸੀਂ ਸਰਬੀਆ ਤੋਂ, ਜੇ ਤੁਸੀਂ ਬਲਗਾਰੀਆ ਤੋਂ ਜਾਂ ਸਾਈਪ੍ਰਸ ਤੋਂ, ਸਾਈਪ੍ਰਸ ਤੋਂ ਜੇ ਤੁਸੀਂ ਰਮਾਨੀਆ ਨੂੰ ਆਉਂਦੇ, ਤੁਹਾਨੂੰ ਐਂਟਰੀ ਨਹੀਂ ਦਿੰਦੇ ਹੈਗੇ, ਉਹਨਾਂ ਨੂੰ ਪਤਾ ਹੈ ਕਾਹਤੋਂ ਆਉਣ ਡਏ ਆ, ਅਤੇ ਬਹੁਤ ਘੱਟ ਚਾਂਸ ਆ ਕਿ ਉਹ ਐਂਟਰੀ ਦਿੰਦੇ ਆ ਜਿਹੜੇ ਸਾਈਪ੍ਰਸ ਤੋਂ ਆਉਂਦੇ ਆ, ਠੀਕ ਆ। ਉਹ ਵੀ ਮੈਂ ਤੁਹਾਨੂੰ ਅਲੱਗ ਵੀਡੀਓ ਬਣਾ ਕੇ ਦੱਸੂਗਾ ਕਿ ਸਾਈਪ੍ਰਸ ਤੋਂ ਰਮਾਨੀਆ ਈਜ਼ੀ ਐਂਟਰੀ ਕਿੱਦਾਂ ਹੁੰਦੀ ਆ, ਅਤੇ ਉਹ ਮੈਂ ਤੁਹਾਨੂੰ ਦੱਸੂਗਾ ਦੂਸਰੀ ਵੀਡੀਓ ਦੇ ਵਿੱਚ। ਫਿਲਹਾਲ ਹੁਣ ਕਰ ਲੈਂਦੇ ਕਰੋਸ਼ੀਆ ਦੀ ਗੱਲ। ਰਮਾਨੀਆ ਤੋਂ ਜਦੋਂ ਤੁਸੀਂ ਕਰੋਸ਼ੀਆ ਨੂੰ ਜਾਣਾ ਵਾ, ਕੋਸ਼ਿਸ਼ ਕਰੋ ਕਿ ਵਾਇਆ ਫਲੈਟ ਜਾਓ, ਤੁਸੀਂ ਕਿਸੇ ਏਅਰਲਾਈਨ ਦੀ ਟਿਕਟ ਲੈ ਲਓ, ਅਤੇ ਟਿਕਟਾਂ ਬਹੁਤੀਆਂ ਮਹਿੰਗੀਆਂ ਨਹੀਂ ਹੈਗੀਆਂ, ਰਿਆਨ ਏਅਰ ਦੀਆਂ ਜਾਂ ਵਿਜ ਏਅਰ ਦੀਆਂ ਜਿਹੜੀਆਂ ਟਿਕਟਾਂ ਵਾ 20 ਤੋਂ 25 ਯੂਰੋ ਦੀ ਤੁਹਾਨੂੰ ਟਿਕਟ ਮਿਲ ਜਾਣੀ, ਯਾਨੀ ਰਿਟਰਨ ਟਿਕ ਆਉਣ ਜਾਣ ਦੀ ਟਿਕਟ ਜਿਹੜੀ ਤੁਹਾਨੂੰ ਉਹ 50 ਯੂਰੋ ਦੀ ਮਿਲ ਜਾਣੀ ਆ, 50 ਤੋਂ 60 ਯੂਰੋ ਦੀ, ਇੰਨੀ ਕੁ ਮਿਲਦੀ ਹੈ, ਕੋਈ ਜ਼ਿਆਦਾ ਨਹੀਂ ਹੈਗੀ। ਅਤੇ ਹੋਟਲ ਦੀ ਜਿਹੜੀ ਆ ਬੁਕਿੰਗ ਕਰਾ ਲਓ, ਟਿਕਟ ਜਿਹੜੀ ਕਨਫਰਮ ਹੋਣੀ ਚਾਹੀਦੀ ਆ ਘੱਟੋ ਘੱਟ 1 ਹਫ਼ਤੇ ਦੀ। ਹੁਣ ਇੱਕ ਤੁਹਾਨੂੰ ਮੈਂ ਦੱਸ ਦਿੰਦਾ ਕਿ ਬਹੁਤੇ ਲੋਕਾਂ ਨੇ ਕੀ ਕੀਤਾ ਸੀ, ਪਾਕਿਸਤਾਨ ਤੋਂ ਬਹੁਤ ਵੀਰ ਸੀ ਜਿਹੜੇ ਨਾ ਵਾਇਆ ਸਰਬੀਆ ਗਏ ਸੀਗੇ, ਜਿੰਨਾ ਕੁ ਰਮਾਨੀਆ ਦਾ TRC ਸੀਗਾ, ਉਹ ਰਮਾਨੀਆ ਤੋਂ ਸਰਬੀਆ ਐਂਟਰ ਹੋਏ, ਸਰਬੀਆ ਤੋਂ ਚਲੋ ਐਂਟਰ ਹੋ ਜਾਂਦੇ, ਸਰਬੀਆ ਤੋਂ ਜਦੋਂ ਉਹ ਚੱਲੇ ਸੀ ਜਾਗਰੇਬ ਨੂੰ ਬੈਲਗ੍ਰਾਦ ਤੋਂ ਬਾਈਪਾਸ, ਅਤੇ ਉੱਥੇ ਬਾਰਡਰ 'ਤੇ ਉਹਨਾਂ ਨੂੰ ਰੋਕ ਲਿਆ ਸੀਗਾ, ਰੋਕ ਕੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਪਰਪਸ ਆ ਤੁਹਾਡਾ ਵੀ ਤੁਸੀਂ ਰਮਾਨੀਆ ਕਰੋਸ਼ੀਆ ਚੱਲੇ ਆ। ਹੁਣ ਕਈਆਂ ਬੰਦਿਆਂ ਨੂੰ ਇੰਗਲਿਸ਼ ਨਹੀਂ ਆਉਂਦੀ, ਹੁਣ ਬਹੁਤਿਆਂ ਬੰਦਿਆਂ ਨੂੰ ਇਹ ਹੁੰਦਾ ਕਿ ਸਾਡੇ ਕੋਲ TRC ਕਾਰਡ ਆ, ਪਾਸਪੋਰਟ ਆ, ਸਾਡੇ ਕੋਲ ਰਮਾਨੀਆ ਦਾ TRC ਕਾਰਡ ਆ, ਅਤੇ ਅਸੀਂ ਉੱਥੇ ਵੀ ਜਾ ਸਕਦੇ ਹਾਂ। ਜਾਂ ਤੁਸੀਂ ਸਕਦੇ, ਬਟ ਹਰ ਕੰਟਰੀ ਦੇ ਵਿੱਚ ਤੁਸੀਂ ਐਂਟਰ ਹੋਣਾ, ਉਹਦੇ ਕੁਝ ਰੂਲ ਰੈਗੂਲੇਸ਼ਨ ਹੁੰਦੇ ਆ, ਕੁਝ ਉਹਦੇ ਨਿਯਮ ਹੁੰਦੇ ਆ ਜਿਹੜੇ ਤੁਸੀਂ ਫੋਲੋ ਕਰਨੇ ਹੁੰਦੇ ਆ। ਅਤੇ ਇਸੇ ਕਰਕੇ ਜਿਹੜਾ ਕਰੋਸ਼ੀਆ ਵਾ, ਬਹੁਤ ਬੰਦੇ ਪਾਕਿਸਤਾਨ ਤੋਂ ਬਹੁਤ ਬੰਦੇ ਆ ਜਿਨ੍ਹਾਂ ਨੂੰ ਇਹਨਾਂ ਨੇ ਐਂਟਰੀ ਨਹੀਂ ਦਿੱਤੀ, ਐਗਜ਼ਿਟ ਕੀਤੇ, ਵਾਪਸ ਮੋੜੇ ਆ,
तो उन्होंने यही पूछा कि तुम परपस अपना दसो। तो बहुत बंद ने सू दस मैनू क्या मैं मैसेज करके दसिया जी कि सानू आ एक पेपर दे दिता वा तो सानू एंट्री दी वापस मोड़ता। तो वह पेपर पर लिखा कि इन्होंने कोई सानू रीज़न नहीं दसिया है, सॉलिड रीज़न नहीं दसिया कि क्यों चले है। जे तुम चले हैं खाली TRC कार्ड तो एक पासपोर्ट तुहाडे कोल हुंदा, कोई डॉकूमेंट नहीं हुंदा। एक होटल booking.com तो तुसी कर लो, बुक कर लो, पेड ना करो, बुक कर लो, पे ना करो। तो जिहड़ी टिकट आ जिहड़ी बस की टिकट आ जाण दी कर लो, तो आउण दी भी वापस कर लो, रिटर्न टिकट कर लो। बेलग्राद टू जागरेब की रिटर्न टिकट कर लो। तुसी जे बाय फ्लैट चले हैं तो बाय फ्लैट तुसी रिटर्न टिकट जिहड़ी कर लो। तो घट्टो घट्ट 5 to 7 दिन की जिहड़ी तुसी रिटर्न टिकट रखो। तो फिर इमीग्रेशन थोड़े बहुत सवाल करती है, तो उन्होंने बंदा सवाल करे क्योंकि बहुत जे तुसी एक गल होर जे तुसी क्रोशिया जाना वो तो पहले ट्राई कर लो कि एक गेड़ा तुसी बुल्गारिया ला दिओ। तो उस तो बाद जो तुसी सर्बिया जाना वा जो तुसी बल जो तुसी क्रोशिया जाना जे बाया रोमानिया तो सर्बिया जाओ, सर्बी 3 to 4 दिन रुको 3 to 4 दिन रुको। उस तो बाद 4 दिन रुकने तो बाद फिर तुसी एंटर होवो क्रोशिया। उसके इमीग्रेशन पता लग जूगा कि बंदा वाकई घूमन आया 3-4 दिन इन्हें सर्बिया रुकया वा। तो उस तो बाद कह दो कि 5 to 6 दिन असी क्रोशिया रुकना वा, उस तो बाद असी वापस आना वा। सो इदा दीज़ा एक रीज़न होना चाहिए तुहाडे कोल, उन्हां दे क्वेश्चन करन तो पहला तुहाडे कोल आंसर होना चाहिए तुहाडे दिमाग दे विच कि ये चीज़ उन्हें जे पुछी तो मैं ये चीज़ कहनी है। क्योंकि नॉर्मली गल करो डरन की बिल्कुल लोड़ नहीं हैगी, तुहानू कुछ नहीं कर लगे। वो बहुत बंदे डर जाते कि पता नहीं की गल हुई, कि कईयों इंग्लिश भी नहीं आती हैगी तो उन्होंने गल करनी भी नहीं आती हैगी। सो ये भी सिस्टम आ। तो जे तो तुहाडे नालों नॉर्मली गल करदे तो तुहानू गल नहीं करनी आती, उत्थे भी प्रॉब्लम होंदी आ। सो यही चीज़ा होंदिया वा जिहड़ियां कि बंदियां नूं रिपोर्ट करदियां जां एंट्री नहीं मिलती। बहुते बंदियां नूं एंट्री मिल जाती पर पाकिस्तान तो बहुत बंदे जिन्होंने मैनूं मैसेज किया है तो उन्होंने एंट्री नहीं मिली। एक तो तुहानू इंग्लिश थोड़ी बहुत आनी चाहिए, गल करनी आनी चाहिए, तुहाडा परपस वो तुहानू पुछना कि तुसीं कि वजह वा की रीज़न आ तुसीं चले आ, तो वो तुसी दसना हुंदा वा। तो 2-4 जे नॉर्मली गल्लां करन ते बंदा दसे, होटल बुकिंग जिहड़ी आ पेड ना करो, बुक करा लो 1 हफ्ते की 5 दिन की 6 दिन की जिन्नी की भी हैगी, घट्टो घट 5 दिन तो उपर की तुसी करायो। तो टिकट रिटर्न भी जी 5 दिन तो उपर की करायो, तो फिर ही तुसी जायो। सो बाकी कोई प्रॉब्लम नहीं हैगी, ये नहीं कि तुहानू क्रोशिया का वीज़ा लेना पैना या कुछ नहीं है। कोविड का हुण कोई मसला नहीं है, कोविड की वैक्सीन जिहड़ी लगी आ वह तुसी सर्टिफिकेट नाल कैरी कर लो। कोविड का टैसट कराने की बिल्कुल लोड़ नहीं है, कोई प्रॉब्लम नहीं हैगी, ईजी तुम जा सकते हो। नॉर्मली तुम इमीग्रेसन क्लीयर कर सकते हैं, यहाँ थोड़ी जी तुम गल करनी आनी चाहिए है, जो भी उन्होंने रूल एंड रेगुलेशन वो जो फॉलो करने होंगे हर कंट्री के करने पेंदे आ। तुम जर्मानी आते हैं या कितने भी आते हैं तो वो जो रूल एंड रेगुलेशन फॉलो करने पेंदे, इस करके उन्होंने इमीग्रेसन माड़ा मोटा पुछती है या बॉर्डर पुलिस पुछती है, तो वह रीज़न वह तुम जवाब देना आना चाहिए। तो नॉर्मली आ, बाकी कोई प्रॉब्लम नहीं हैगी, कोई चीज़ नहीं है, कोई होर कोई प्रॉब्लम नहीं हैगी। सो ये सी अज की वीडियो कि रोमानिया तो क्रोशिया कि जा सकते। बाकी जो वीडियो चंगी लगी लाइक तो शेयर करना ना भूलो। सो धन्यवाद जी सारे का, थैंक यू।